ਇਹ ਸਫਾਈ ਕਰਕੇ ਹਟੇ ਬੱਚੇ ਬੱਚੀਆਂ ਰੋਣਾ ਪਾਉਂਦੇ ਕਿੱਦਾਂ ਉਹ ਤੁਹਾਨੂੰ ਇਹਦੇ ਗਾਵਾਂ ਦੇ ਨੋਹ ਕਿੱਦਾਂ ਬਣਾਈ ਦੇ ਅੱਜ ਦੇਖੋ ਬੈੱਡ ਵੇਖੋ ਗਾਵਾਂ ਦੇ ਲੱਗੇ ਹੁਣੇ ਲੈ ਸਫਾਈ ਕਰਕੇ ਹਟੇ Visto? Tu capo? ਸੀ Tu capo? ਇਹ ਮੇਰਾ ਕਾਪੋ ਜੀ Tu mio capo. ਮੇਰਾ ਮਾਲਕ ਇਹ ਗਾਵਾਂ ਦੇ ਨੋਹ ਬਣਾ ਰਿਹਾ Muove, su. Dai. Visto? Attento, a posto finito ਜੀ ਖਤਮ ਕੰਮ ਇਹ ਪਿੰਜਰਾ ਐਸਾ ਨਾ ਬਣਿਆ ਕਿ ਇਕੱਲਾ ਬੰਦਾ ਗਾਂ ਅੰਦਰ ਵਾੜ ਦਿੰਦਾ ਕੋਈ ਮੁਸ਼ਕਲ ਨਹੀਂ ਉਹਨੂੰ ਭਾਵੇਂ ਜਿੰਨੀ ਮਰਜ਼ੀ ਗਾਂ ਖਰਾਬ ਹੋਈ ਹੋਵੇ ਉਹ ਜਿਹੜੀ ਚੈਨ ਹੈ ਇਸ ਸਾਈਡ 'ਤੇ ਲੱਗ ਜਾਣੀ ਆਹ ਚੈਨ ਇਸ ਸਾਈਡ 'ਤੇ ਲੱਗ ਜਾਣੀ ਗਾਂ ਇੱਥੋਂ ਸਿੱਧੀ ਅੰਦਰ ਇਸ ਸਾਈਡ 'ਤੇ ਵੇਦੀ ਕੋਈ ਮੁਸ਼ਕਲ ਨਹੀਂ ਗਾਂ ਨੂੰ ਇਕੱਲਾ ਬੰਦਾ ਹੀ ਗਾਂ ਨੂੰ ਅੰਦਰ ਵਾੜ ਸਕਦਾ ਇਹਨੇ ਇਕੱਲੇ ਨੇ ਵਾੜੀ ਹੈ ਮੈਂ ਅੰਦਰ ਕੰਮ ਕਰਨ ਡਿਆ ਪਿੰਜਰਾ ਇਸ ਹਿਸਾਬ ਨਾਲ ਬਣਾਇਆ ਗਿਆ ਇੱਕ ਨੇ ਪਛਾਣੂ ਕਰਨੀ ਇਕੱਲੇ ਨੇ ਕਰ ਦੇਣੀ ਦੂਜੇ ਬੰਦੇ ਲੋੜ ਨਹੀਂ ਪਤਾ ਹੋਰ ਤਾਂ ਦੇ ਤਰਪਾਲ ਦਾਈ ਦੇਖੋ ਇਹ ਪਰ ਮਗਰਲਾ ਪੈਰ ਲੱਗਾ ਕਰਨ ਗਾਂ ਦਾ ਪੈਰ ਲਾਤਾ ਤੋਂ ਤਾਂ ਕੱਟ ਦਿੱਤੀ ਨੇ ਤੇ ਵੇਖਿਓ ਹੁਣ ਇਹਨੂੰ ਉਹਦੀ ਸਫਾਈ ਕਰਨਾ ਰੱਖ ਕੇ ਲਾ ਲਿਆ ਡੰਡਾ ਇਸ ਸਾਈਡ ਤੇ ਪੈਰ ਇਹਨੇ ਬੰਨ੍ਹ ਲੈਣਾ
ਇਦਾਂ ਹੀ ਇਕੱਲੇ ਇਕੱਲੇ ਪੈਰ ਦੀ ਸਫਾਈ ਹੋਣੀ। Ci conosce. ਇਹਨੇ 4 ਵਿੱਚ ਹੀ ਫੜ ਲਈ, ਕੈਂਚੀ ਫੜ ਲਈ ਜੀ। ਉਹਦੇ ਪਹਿਲਾਂ ਮਿਹਨਤੀ ਕੀਤੀ ਪੈਰ ਦੀ ਨੋਹ ਦੀ। Così. ਪਹਿਲਾਂ ਖੱਬਾ ਪਾਸਾ ਫਿਰ ਸੱਜਾ ਪਾਸਾ। Quella parte palo appena alta, destra, sinistra. Questa più alta di questa. Ah, Di dietro più alto interno e più bassa esterna. esterna. Davanti in contrario. Contrario. अगले पैर बराबर रखने हैं, पिछला थोड़ा खब्बा ऊंचा एक नीचे। खब्बा पासा ऊंचा ते सज्जा पासा नीचे। ते पैर अगला खराब हो जाता है। खराब हो जाता है। हाँ, तो खराब हो गया। ओके भाई जी। Buona. Ehi! ओके भाई जी, सत श्री अकाल भाई सारे। ओके बाय बाय। ਹੁਣ ਦੂਜਾ ਪੈਰ ਚੈੱਕ ਕਰ ਲਓ। ਇਹ ਵੇਖੋ ਆ ਲਓ ਜੀ। ਇਸੇ ਤਰ੍ਹਾਂ ਦੂਜਾ ਪੈਰ